देश दुनिया च वसते पंजाबियों नूं जी आया। मैं हरजिंदर सिंह रंधावा, तुसीं देख रहे हो पंजाब टैलीविजन और मेरे नाल ने सरदार नरेंद्रपाल सिंह। असीं अक्सर जिक्र करदे हुंदे आ कि दिल्ली पंजाब नूं प्रभावित करदी है। अज भी दिल्ली तों कुछ ऐसे फैसले होए आ जिन्हां नाल पंजाब प्रभावित हो रहा। दिल्ली की उच्च अदालत वल्लों दिल्ली सिख गुरद्वारा प्रबंधक कमेटी दीआं चोणां करवाउण दा राह साफ करता। दूजे बन्ने भारत सरकार दे गृह मंत्रालय ने श्रोमणी गुरद्वारा प्रबंधक कमेटी दीआं चोणां करवाउण लई लाया गया गुरद्वारा चोण कमिशन नोटिफाई करता है। ये दो ऐसियां घटनावां ने जिन्हां ने पंजाब की समुची राजनीति ते असर करना है। इस तों अगे मैं सरदार साहब नाल तीन होर विशे लैके हाजिर है। कुछ देर तुसीं साडे नाल रहे हो सरदार साहब, जदों जथेदार हुण वेले च फिरदे सी जी कुर्ते पजामे सवालण, दिल्ली च वाहवा दिन बहना पैना। बिल्कुल बहना पैना, लेकिन यह भी विचारना पेगा कि 2017 दे विच भी जथेदार बैठे सन उत्थे जाके। उदों ते सुणिया सी पंजाब वालियां दी ना उहनां फोटो लाई ते ना उहनां ने ना लिया, कहिंदे ना 2015 दे विच होईआं घटनावां करके दिल्ली च तुहाडे नां ते वोट नहीं पैणी। बिल्कुल, लेकिन उस ही घटनाक्रम ने पंजाब नूं प्रभावित किया। 2017 च उत्थे सुखबीर सिंह बादल की फोटो ना लग सकी जी, जिहड़ी दिल्ली कमेटी दे वैदर सी, वोट मंगी ना जा सकी ना लैके, ते 2017 च लोकां ने इत्थे ना भी बोलिया, वोट फिर ना पाई। ते फिर वो दिल्ली वाले सियाणे होए ना जिन्हां ने ना बोलण ही नहीं दिता। बिल्कुल, लेकिन हुण हालात फिर उही ने कि इस वारी जो कुछ हो रहा उत्थे दिल्ली दे विच, हालात ये ने कि इधर भाईवाली दे विच त्रेड आ गई है, वड्डी हो रही है। ना ना, भाईवाली टुट चुकी है। टुटी दे तां मन्नी है ना, जिद्दां अजे ते एक दूजे नूं समझाया जा रहा, जिद्दां हुण कल परसों कल सुखबीर सिंह बादल आए सी अमृतसर च। आए सी, वो तो जथेदार नाल बंद कमरा मीटिंग करके गए बकायदा। बिल्कुल, पंथक सुर नूं दिशा देण दी कोशिश है। उस तो पहला श्रोमणी कमेटी के प्रधान तीन संप्रदावां दे मुखियां नूं मिला है। बिल्कुल, मतलब सारा जिहड़ा पंथक वो चेहरा सी उहनूं मुड़ सुरजीत किया गया, और उन्होंने बकायदा पंथक लहजे च ही कहा कि असीं डरदे हां किस वोटां तों, लियाओ कराओ, असीं तैयार बैठे हां। ते वड्डी गल नहीं कि फिर प्रधान साहब इस वारी तीन फुट्टी कृपान ग्रहण कर लैण, धारण कर लैण। वैसे ये रवायत जिहड़ी आ, ये कवायद जिहड़ी आ, अकाली दल चों बड़ी चरोकणी गायब हो चुकी आ कि जथेदार जिहड़े ने अकाली दल दे खास करके वो तीन फुट्टी कृपान धारण नहीं करते। लेकिन जदों तुसीं इत्थे दे प्रधान तैयार बार तैयार दिखोगे तो दिल्ली के प्रधान जिहड़े ने, दिल्ली कमेटी के जिहड़े प्रधान ने, जिहड़े उत्थे अहुदेदार ने, मनजिंदर सिंह सरसा, ਉਹ ਗਏ ਸੀ ਇੱਕ ਸੁਨੇਹਾ ਲੈ ਕੇ ਦਿੱਲੀ ਤੋਂ ਕਲਕੱਤੇ ਨੂੰ। ਨਾ ਜੀ, ਉਹ ਕਹਿੰਦੇ ਦਸਤਾਰ ਲੈ ਗਈ, ਕੌਮੀ ਸੰਕਟ ਆ ਪਿਆ। ਲੇਕਿਨ ਜੀ ਉਹ ਜਿਹੜੇ ਕਲਕੱਤੇ ਵਾਲੇ ਸਿੱਖ ਸੀ, ਹਾਂ, ਉਹ ਕਹਿੰਦੇ ਸਾਡੇ ਮਸਲਿਆਂ 'ਚ ਨਾ ਆਓ, ਅਸੀਂ ਸਾਂਭਣ ਯੋਗ ਹਾਂ, ਹਾਂ, ਤੁਸੀਂ ਬੀਜੇਪੀ ਨੂੰ ਡਿਫੈਂਡ ਕਰਨ ਨਾ ਆਓ। ਹਾਂ, ਲੇਕਿਨ ਉਹਨਾਂ ਨੇ ਜੋ ਜਿਹੜੇ ਉੱਥੇ ਗੁਰਦੁਆਰਾ ਬੜਾ ਸਿੱਖ ਸੰਗਤ ਕਲਕੱਤਾ ਦੇ ਜਿਹੜੇ ਪ੍ਰਧਾਨ ਨੇ ਸਾ ਕਵਿਕਰ ਸਿੰਘ, ਜਿਹੜੀ ਚਿੱਠੀ ਉਹਨਾਂ ਨੇ ਬਕਾਇਦਾ ਮਨਜਿੰਦਰ ਸਿੰਘ ਸਰਸਾ ਦੇ ਨਾਂ 'ਤੇ ਲਿਖੀ ਹੈ, ਉਹਦੇ 'ਚ ਜਿਹੜਾ ਸਵਾਲ ਪਾਇਆ, ਉਹ ਸਵਾਲ ਇਸ ਸਵਾਲ ਦੇ ਉੱਤੇ ਸਵਾਲ ਖੜਾ ਕਰਦਾ ਕਿ ਕੀ ਵਾਕਿਆ ਹੀ ਸ਼੍ਰੋਮਣੀ ਅਕਾਲੀ ਦਲ ਦਾ ਭਾਜਪਾ ਨਾਲੋਂ ਰਿਸ਼ਤਾ ਟੁੱਟ ਚੁੱਕਾ। ਦੇਖੋ ਜੀ, ਭਾਜਪਾ ਦੀ ਰੈਲੀ ਹੋ ਰਹੀ ਸੀ, ਉਹਨਾਂ ਦੇ ਜੂਥ ਵਾਲੇ ਕੋਈ ਜਲੂਸ ਕੱਢ ਰਹੇ ਸੀ। ਬਿਲਕੁਲ, ਉਹਦੇ ਵਿੱਚ ਜੂਥ ਪ੍ਰਧਾਨ ਦਾ ਬਾਡੀਗਾਰਡ ਸਿੱਖ ਸੀ ਜੀ, ਉਹਦੀ ਦਸਤਾਰ ਲੈ ਗਈ ਧੱਕਾ ਮੁੱਕੀ 'ਚ ਜੀ, ਦਸਤਾਰ ਲੈਣੀ ਬਹੁਤ ਮਾੜੀ, ਅਸੀਂ ਉਹਦਾ ਖੰਡਨ ਕਰਦੇ, ਦਸਤਾਰ ਲੈ ਗਈ। ਲੇਕਿਨ ਜਦੋਂ ਪੁਲਿਸ ਨੇ ਉਹਨੂੰ ਫਰਦਰ ਦੇਖਿਆ, ਉਹਦੇ ਕੋਲ ਇੱਕ ਹਥਿਆਰ ਸੀ, ਵੈਪਨ ਸੀ, ਪਿਸਟਲ ਸੀ। ਇਹ ਸਵਾਲ ਹੈ ਕਿ ਪੁਲਿਸ ਨੇ ਪਿਸਟਲ ਕਰਕੇ ਉਹਨੂੰ ਫੜਿਆ ਜੀ, ਹੁਣ ਉੱਥੋਂ ਦੀ ਸੰਗਤ ਕਹਿੰਦੀ ਹੈ ਕਿ ਉਹ ਵੈਰੀਫਿਕੇਸ਼ਨ ਕਰਕੇ ਛੱਡ ਦੇਣਗੇ ਕਿਉਂਕਿ ਉਹ ਤਾਂ ਸਿਕਿਉਰਿਟੀ ਗਾਰਡ ਸੀ ਪ੍ਰਾਈਵੇਟ ਜੀ। ਸਿਰਸਾ ਸਾਹਿਬ ਉੱਥੇ ਚਲੇ ਗਏ, ਹੁਣ ਸਿਰਸਾ ਸਾਹਿਬ ਬੀਜੇਪੀ ਔਰ ਮਮਤਾ ਦੀ ਲੜਾਈ ਦੇ ਵਿੱਚ ਕਿਉਂ ਕੁੱਦੇ, ਕਿਉਂ ਗਏ, ਇਹ ਸਵਾਲ, ਕਿਉਂਕਿ ਜੇ ਸਿੱਖਾਂ ਨੂੰ ਲੜਾਈ ਲੜਨੀ ਸੀ ਤੇ ਉੱਥੋਂ ਦੇ ਸਿੱਖ ਕੋਈ ਕਮਜ਼ੋਰ ਥੋੜਾ ਜੀ, ਉਹ ਫਾਈਨੈਂਸ਼ੀਅਲੀ ਤਗੜੇ ਆ, ਬਾਹਰ ਸੂਖ ਨੇ, ਉਹ ਦੋਸ਼ ਲਾ ਰਹੇ ਆ, ਇਹ ਅਸੀਂ ਨਹੀਂ ਕਹਿ ਰਹੇ। ਉਹ ਕਹਿ ਰਹੇ ਆ ਕਿ ਮਨਜਿੰਦਰ ਸਿੰਘ ਸਿਰਸਾ ਬੀਜੇਪੀ ਦੀ ਮਦਦ ਕਰਨ ਲਈ ਆਏ ਨੇ, ਸਵਾਲ ਹੈ, ਔਰ ਇਹਦੇ ਤੇ ਤਾਂ ਸਫਾਈ ਮਨਜਿੰਦਰ ਸਿੰਘ ਸਿਰਸਾ ਦੇਣਗੇ। ਲੇਕਿਨ ਸਵਾਲ ਇਹ ਆ ਕਿ ਸੁਖਬੀਰ ਸਿੰਘ ਬਾਦਲ ਨੂੰ ਮਸ਼ਕਤ ਬਹੁਤ ਕਰਨੀ ਪੈ ਰਹੀ,
ਇੱਥੇ ਪੰਜਾਬ ਦੇ ਵਿੱਚ ਉਹਨਾਂ ਨੂੰ ਥਾਂਪੁਰ ਥਾਂ ਜਾ ਕੇ ਹੁਣ ਇੱਕ ਹੋਰ ਸਵਾਲ ਸੀ ਜੀ ਕਿ ਜਦੋਂ ਸੁਖਬੀਰ ਸਿੰਘ ਬਾਦਲ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਨੂੰ ਮਿਲਦੇ ਆ ਭਾਈ ਗੋਬਿੰਦ ਸਿੰਘ ਲੌਂਗੋਵਾਲ ਦੀ ਹਾਜ਼ਰੀ 'ਚ ਜੀ ਉਸ ਤੋਂ ਇੱਕ ਸ਼ਾਮ ਪਹਿਲਾਂ ਸਤਿਕਾਰ ਕਮੇਟੀ ਵਾਲੇ ਸਿੰਘ ਬਿਲਕੁਲ ਮੀਟਿੰਗ ਕਰਦੇ ਆ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਕਹਿੰਦਾ ਕੁਲਜੀਤ ਸਿੰਘ ਖੋਸਾ ਸੁਖਜੀਤ ਸਿੰਘ ਖੋਸਾ ਸੁਖਜੀਤ ਸਿੰਘ ਖੋਸਾ ਸੁਖਜੀਤ ਸਿੰਘ ਖੋਸਾ ਮਨਜੀਤ ਸਿੰਘ ਜਵਾਲ ਤੇ ਇੱਕ ਹੋਰ ਰਾਜਾ ਰਾਜ ਸਿੰਘ ਨੇ ਨਿਹੰਗ ਸਿੰਘ ਜਥੇਬੰਦੀ ਦੇ ਨੇ ਜਿਹੜੇ ਆਪਣੇ ਉਹਦੇ ਲਿਖਦੇ ਅਰਬਾਂ ਖਰਬਾਂ ਵਾਲੇ ਜੀ ਉਹ ਮਿਲੇ ਨੇ ਔਰ ਮਿਲੇ ਵੀ ਕਿਸੇ ਪੱਤਰਕਾਰ ਦੇ ਮਾਧਿਅਮ ਰਾਹੀਂ ਨੇ ਜੀ ਲੇਕਿਨ ਉੱਥੇ ਜਿਹੜੀ ਸਭ ਤੋਂ ਅਹਿਮ ਗੱਲ ਉੱਭਰ ਕੇ ਸਾਹਮਣੇ ਆਈ ਕਿ ਜਦੋਂ ਜਥੇਦਾਰ ਸਾਹਿਬ ਨੇ ਇਹ ਪੁੱਛਿਆ ਕਿ ਤੁਸੀਂ ਕੀ ਚਾਹੁੰਦੇ ਹੋ ਤੇ ਉਹਨਾਂ ਨੇ ਕਿਹਾ ਕਿ ਅਸੀਂ 328 ਜਿਹੜੇ ਪਾਵਨ ਸਰੂਪ ਜਿਹੜੇ ਗਾਇਬ ਹੋਏ ਨੇ ਉਹਨਾਂ ਦੇ ਮਸਲੇ 'ਚ ਦੋਸ਼ੀਆਂ ਦੇ ਖਿਲਾਫ FIR ਦਰਜ ਕਰਾਉਣਾ ਚਾਹੁੰਦੇ ਹਾਂ ਸ਼੍ਰੋਮਣੀ ਕਮੇਟੀ ਦੇ ਦਫ਼ਤਰਾਂ ਸਾਹਮਣੇ ਬਿਲਕੁਲ ਧਰਨੇ ਤੇ ਬੈਠੇ ਇਹ ਲੋਕ ਬਿਲਕੁਲ ਇਹ ਮੰਗ ਕਰ ਰਹੇ ਆ ਕਿ ਇਹ ਜਿਹੜੇ ਸਰੂਪ ਜਿਨ੍ਹਾਂ ਦਾ ਪਤਾ ਨਹੀਂ ਲੱਗ ਰਿਹਾ ਹਾਂ ਇਹਨਾਂ ਦੇ ਸੰਬੰਧ 'ਚ FIR ਕਰਾਓ ਬਿਲਕੁਲ ਔਰ ਸਿੰਘ ਸਾਹਿਬ ਕੋਸ਼ਿਸ਼ ਕਰ ਰਹੇ ਸੀ ਕਿ ਇਹ ਜਿਹੜਾ ਧਰਨਾ ਹੈ ਇਹ ਕਿਸੇ ਤਰੀਕੇ ਨਾਲ ਹਟ ਜਾਏ ਹਾਂ ਸੰਗਤ ਦੇ ਵਿੱਚ ਮਾੜਾ ਅਸਰ ਨਾ ਆ ਜਾਵੇ ਲੇਕਿਨ ਗੱਲ ਕਿਤੇ ਮੁੱਕੀ ਨਹੀਂ ਨਹੀਂ ਇਹਦਾ ਮਤਲਬ ਅਗਲੇ ਦਿਨ ਸਵੇਰੇ ਸੁਖਬੀਰ ਸਿੰਘ ਬਾਦਲ ਮੱਥਾ ਟੇਕਣ ਆਉਂਦੇ ਜੇ ਉਸ ਤੋਂ ਬਾਅਦ ਉਹ ਸਿੰਘ ਸਾਹਿਬ ਕੋਲ ਚਲੇ ਜਾਂਦੇ ਜੀ ਸਕ੍ਰਿਪਟ ਪੂਰੀ ਤਰ੍ਹਾਂ ਰੈਡੀ ਹੋਈ ਹੋਈ ਔਰ ਇਹ ਵੀ ਗੱਲ ਨਾਲ ਕਰੋ ਐਕਟ ਉਵੇਂ ਹੀ ਹੋ ਰਿਹਾ ਇਹ ਵੀ ਗੱਲ ਨਾਲ ਕਰੋ ਕਿ ਇਹ ਵੀ ਤੈਅ ਸੀ ਕਿ ਸ਼੍ਰੋਮਣੀ ਕਮੇਟੀ ਪ੍ਰਧਾਨ ਜਿਹੜੇ ਗੋਬਿੰਦ ਸਿੰਘ ਲੌਂਗੋਵਾਲ ਨੇ ਉਹ ਵੀ ਸਤਿਕਾਰ ਕਮੇਟੀ ਦੇ ਕੁਝ ਨੁਮਾਇੰਦਿਆਂ ਦੇ ਨਾਲ ਗੱਲਬਾਤ ਕਰਨਗੇ ਜੀ ਲੇਕਿਨ ਉਹਦੇ ਤੋਂ ਪਹਿਲਾਂ ਸਵੇਰੇ ਸਾਧ ਸੁਖਬੀਰ ਸਿੰਘ ਆ ਜਾਂਦੇ ਨੇ ਅਤੇ ਉੱਥੇ ਗੱਲ ਹੁੰਦੀ ਹੈ ਹੁਣ ਸਵਾਲ ਤੁਸੀਂ ਇੱਥੋਂ ਤੱਕ ਤਾਂ ਲਿਆਂਦੀ ਹੈ ਅਤੇ ਮੋਰਚਾ ਤੁਸੀਂ ਤੋੜ ਲਿਆ ਲੇਕਿਨ ਮੈਂ ਦਿੱਲੀ ਦੇ ਮੋਰਚੇ ਦੀ ਇੱਕ ਗੱਲ ਤੁਸੀਂ ਰਹਿ ਗਏ ਇੱਧਰਲੇ ਬੰਨੇ ਇੱਕ ਪਹਿਲਾਂ ਮੁਕਾ ਲਈਏ ਜੀ ਗੱਲ ਉਲਝ ਜਾਣੀ ਜਦੋਂ ਭਾਈ ਗੋਬਿੰਦ ਸਿੰਘ ਲੌਂਗੋਵਾਲ ਪ੍ਰਧਾਨ ਸ਼੍ਰੋਮਣੀ ਕਮੇਟੀ ਦਮਦਮੀ ਟਕਸਾਲ ਦੇ ਮੁਖੀ ਬਾਬਾ ਹਰਨਾਮ ਸਿੰਘ ਧੁੰਮਾ ਨੂੰ ਮਿਲਦੇ ਬਿਲਕੁਲ ਉਸ ਤੋਂ ਪਹਿਲਾਂ ਉਹ ਦੋ ਹੋਰ ਸੰਪਰਦਾਵਾਂ ਦੇ ਮੁਖੀਆਂ ਨਾਲ ਮਿਲਦੇ ਨੇ ਇੱਕ ਤਾਂ ਸਾਨੂੰ ਯਾਦ ਆ ਬਾਬਾ ਬਿਧੀ ਚੰਦ ਸ਼ੀਨਾ ਸੰਪਰਦਾਇ ਜਿਹੜੀ ਆ ਉਹਨਾਂ ਦੇ ਜਿਹੜੇ ਇਸ ਵੇਲੇ ਮੁਖੀ ਨੇ ਬਾਬਾ ਅਵਤਾਰ ਸਿੰਘ ਉਹਨਾਂ ਨਾਲ ਵੀ ਮੁਲਾਕਾਤ ਕਰਦੇ ਨੇ ਜੀ ਔਰ ਇੱਕ ਕੋਈ ਸੰਪਰਦਾ ਤਰਨ ਉੱਧਰ ਲੁਧਿਆਣਾ ਜ਼ਿਲ੍ਹੇ ਦੀ ਆ ਜਿਹਦੇ ਬਾਰੇ ਸਾਨੂੰ ਨਾਂ ਦਾ ਨਹੀਂ ਪੱਕਾ ਪਤਾ ਵੀ ਕਿਹੜੇ ਮਹਾਂਪੁਰਸ਼ਾਂ ਮਿਲਦੇ ਨੇ ਲੇਕਿਨ ਆਖਿਰ ਸ਼੍ਰੋਮਣੀ ਕਮੇਟੀ ਦੀ ਚੋਣ ਆ ਰਹੀ ਹੈ ਜੀ ਇਹ ਜਿਹੜੀਆਂ ਧਾਰਮਿਕ ਸੰਸਥਾਵਾਂ ਨੇ ਜੀ ਤੇ ਇਹਨਾਂ ਦੇ ਮੁਖੀ ਨੇ ਦੇਖੋ ਇਹਨਾਂ ਦੀ ਮਦਦ ਬੜੀ ਜ਼ਰੂਰਤ ਹੈ ਦਰਕਾਰ ਹੈ ਬਿਲਕੁਲ 2011 ਦੀ ਜਿਹੜੀ ਸ਼੍ਰੋਮਣੀ ਕਮੇਟੀ ਚੋਣ ਹੈ ਉਹਦੇ ਵਿੱਚ 30 ਵੋਟ ਸੀਟਾਂ ਜਿਹੜੀਆਂ ਨੇ ਉਹ ਸੰਤ ਸਮਾਜ ਨੂੰ ਦਿੱਤੀਆਂ ਗਈਆਂ ਨੇ ਇਸ ਵਾਰੀ ਕਨਸੋਹ ਇਹ ਆਉਂਦੀ ਆ ਕਿ ਸੁਖਬੀਰ ਸਿੰਘ ਬਾਦਲ ਸੋਚਦੇ ਆ ਗਰਮ ਖੂਨ ਵਾਲਿਆਂ ਨੂੰ ਵੀ ਨਾਲ ਰੱਖਿਆ ਜਾਵੇ ਇਸ ਵਾਰੀ ਜਿਹੜਾ ਪੱਤਾ ਖੇਡਿਆ ਜਾਏਗਾ ਉਹ ਉਹੀ ਖੇਡਿਆ ਜਾਏਗਾ ਜਿਹਨੂੰ ਪੂਰਾ ਪੰਥਕ ਪੱਤਾ ਕਹੋਗੇ ਤੁਸੀਂ ਮੈਂ ਤਾਂ ਇਹ ਵੀ ਸੁਣਿਆ ਕਹਿੰਦੇ ਜਿਹਦੇ ਜਿਹੜੇ ਜ਼ਿਆਦਾ ਗਰਮ ਨੇ ਤੱਤੇ ਨੇ ਇਸ ਵਾਰੀ ਅਕਾਲੀ ਦਲ ਦੀ ਸਪੋਰਟ ਲਈ ਲੈ ਲਏ ਜਾਣ ਲੇਕਿਨ ਸਵਾਲ ਇਹ ਆ ਕਿ ਕੀ ਉਹ ਧਿਰਾਂ ਜਿਹੜੀਆਂ ਅੱਜ ਤੱਕ ਇਸ ਰਾਜਨੀਤੀ ਨੂੰ ਰੱਦ ਕਰਦੀਆਂ ਆਈਆਂ ਉਹਨੂੰ ਸਵੀਕਾਰ ਕਰ ਲੈਣਗੀਆਂ ਬਿਲਕੁਲ ਕਿਸੇ ਕਿਸੇ ਰੂਪ ਸਰੂਪ ਰਾਹੀਂ ਜੇ ਉਹਨਾਂ ਤੱਕ ਪਹੁੰਚ ਹੋਵੇ ਉਹਨਾਂ ਨੂੰ ਇਲੈਕਸ਼ਨ ਲੜਨ ਲਈ ਮਨਾਇਆ ਜਾਵੇ ਉਹਨਾਂ ਪਰਿਵਾਰਾਂ ਨੂੰ ਅੱਗੇ ਲਿਆਂਦਾ ਜਾਵੇ ਜਿਨ੍ਹਾਂ ਨੂੰ ਉਸ ਕਾਲੇ ਦੌਰ ਦਾ ਸੇਕ ਲੱਗਿਆ ਜੇਕਰ ਉਹ ਲੋਕ ਇਸੇ ਰੂਪ 'ਚ ਜਿਸ ਰੂਪ 'ਚ ਹੁਣ ਅਕਾਲੀ ਦਲ ਦੀ ਤਸਵੀਰ ਆ ਇਹਨੂੰ ਐਜ ਇਟ ਇਜ਼ ਸਵੀਕਾਰ ਕਰ ਲੈਣ ਤੇ ਫਿਰ ਸਵਾਲ ਇਹ ਵੀ ਉੱਠਣਗੇ ਕਿ ਕੀ ਸੱਚਮੁੱਚ ਇਸ ਰਾਜਨੀਤੀ ਨੂੰ ਧਾਰਮਿਕਤਾ ਪੰਜਾਬ ਦੀ ਮਾਨਤਾ ਦੇ ਰਹੀ ਹੈ ਦੇਖੋ ਫਿਰ ਇਹ ਇਹੀ ਜਿਹੜਾ ਮੌਜੂਦਾ ਸ਼੍ਰੋਮਣੀ ਕਮੇਟੀ ਦਾ ਸਰੂਪ ਹੈ ਕਿਸੇ ਨਵੇਂ ਸਰੂਪ ਦੇ ਵਿੱਚ ਫਿਰ ਬਾਦਲਕਿਆਂ ਦੇ ਕਬਜ਼ੇ 'ਚ ਆਊ ਦੇਖੋ ਸਵਾਲ ਤੇ ਇਹ ਤੇ ਅਜੇ ਸਵਾਲ ਕਿਆਸ ਰਾਹੀਂ ਬਹੁਤ ਦੂਰ ਦੀ ਗੱਲ ਹੈ ਜੀ ਪਹਿਲੀ ਗੱਲ ਆ ਕਿ ਜਿਹਨਾਂ ਲੋਕਾਂ ਨੂੰ ਅਜੇ ਤੱਕ ਪਹੁੰਚ ਬਣਾਈ ਗਈ ਆ ਜੀ ਕੀ ਉਹ ਲੋਕ ਸਹਿਮਤ ਹੋ ਗਏ ਨੇ ਬਿਲਕੁਲ ਜਾਂ ਉਹਨਾਂ ਲੋਕਾਂ ਦੀ ਆਰਥਿਕਤਾ ਇੰਨਾ ਕੁ ਸਹਿਯੋਗ ਦੇ ਸਕਦੀ ਹੈ ਕਿ ਉਹ ਇਸ ਚੋਣ ਦੇ ਵਿੱਚ ਮੈਦਾਨ 'ਚ ਆ ਜਾਣ ਕੀ ਗੱਲਾਂ ਕਰਦੇ ਹੋ ਸਰਦਾਰ ਜੀ ਅਕਾਲੀ ਦਲ ਕੋਲ ਮਾੜੀ ਮੋਟੀ ਪਾਰਟੀ ਆ ਅਕਾਲੀ ਦਲ ਬਾਦਲ ਖਾਸ ਤੌਰ 'ਤੇ ਐਸੀ ਗੱਲ ਨਾ ਕਹੋ ਵੀ ਇਲੈਕਸ਼ਨਾਂ ਨਾਲ ਲੜੀਆਂ ਜਾਣਗੀਆਂ ਉਹ ਸਰਦਾਰ ਜੀ ਉਹ ਤਾਂ 2-3 ਹੋਰ ਸਟੇਟਾਂ 'ਚ ਲੜਨ ਨੂੰ ਫਿਰਦੇ ਸੀ ਤੁਸੀਂ ਤਾਂ ਸ਼੍ਰੋਮਣੀ ਕਮੇਟੀ ਦੀ ਚੋਣ 'ਤੇ ਹੀ ਡਰ ਗਏ ਪੈਸੇ ਦਾ ਕੋਈ ਫਿਕਰ ਨਾ ਕਰੋ ਪੈਸਾ ਇਸ਼ੂ ਨਹੀਂ ਆ ਜਿਹਨੂੰ ਲਿਆਂਦਾ ਜਾਊਗਾ ਨਾਲ ਉਹਨੂੰ ਛਾਤੀ ਨਾਲ ਲਾਇਆ ਜਾਊ ਮੈਂ ਪੈਸੇ ਦਾ ਫਿਕਰ ਨਹੀਂ ਕਰ ਰਿਹਾ ਮੈਂ ਤੇ ਬਾਕੀ ਪਾਰਟੀਆਂ ਦਾ ਫਿਕਰ ਵੀ ਕਰਨਾ ਕਿ ਬਾਕੀ ਵੀ ਤੇ ਘਰੋਂ ਚੋਣ ਲੜਨ ਵੀ ਨਿਕਲਣੇ ਨੇ ਨਾ ਤੇ ਨਾਲੇ ਗੱਲ ਸੁਣੋ ਸ਼੍ਰੋਮਣੀ ਕਮੇਟੀ ਦੀ ਚੋਣ ਧਰਮ ਕਰਮ ਦੇ ਕੰਮ ਜੀ ਇਹਦੇ 'ਚ ਕੀ ਖਰਚੇ ਬੁਲਾ ਇਹਦੇ 'ਚ ਕਿਹੜੀ ਤੁਸੀਂ ਕਿਸੇ ਨੂੰ ਦਾਰੂ ਪਿਆਉਣੀ ਤੇ ਮੁਰਗੇ ਛਕਾਉਣੇ ਦੇਖੋ ਇਹੋ ਹੀ ਤੇ ਸਭ ਤੋਂ ਵੱਡਾ ਸਵਾਲ ਹੈ
कि जदों तुसी धर्म कारज लई सेवा वास्ते आ रहे हो ते जे तुहाडा पहला जिहड़ा अतीत है जे ओही धर्म दे नाल नहीं जुड़िया होया ते हुण तुसी किहड़े धर्म प्रचार वास्ते आ रहे हो जी। आने वाले दिनों जिस तरह तैयारियां हो रही जो सानू कंसुआ ने बकायदा ये जिहड़े मौजूदा श्रोमणी कमेटी मैंबर साहबान ने इन्हां दा जिहड़ी चिट्ठा जिहनूं कहिंदे ना प्राप्तियां इन्हों के आले दुआले जो कुछ घूमया वो सारा सामने आएगा जी। और वो आधारित अगां जिहड़े मैंबर नवे उम्मीदवार बन गए उन्हां वल भी जाएगा कि ये लोग कौन ने। बिल्कुल बिल्कुल असीं दोस्तों तुहानू एक बार फिर स्पष्ट कर दईए जिहड़े थोड़ा लेट जुड़े दोस्त कि दिल्ली हाई कोर्ट वल्लों दिल्ली सिख गुरद्वारा प्रबंधक कमेटी दीआं चोणां दे उपर एक जिहड़ी पटीशन सी उत्ते फैसला दित्ता उहदे विच सत्ताधारी धिर वल्लों ये दावा किया गया सी ये मंग की गई सी कि जिस तरीके नाल पहला फैसला आया कोर्ट का हाँ कि नवीं जिहड़ियां वोटर लिस्टां उहनां ते फोटो लगी होवे ये प्रक्रिया करद्या करवाउंद्या साल डेढ़ लगना सी क्योंकि करोना करके कोई उहदे दरवाजे दरवूजे नहीं सी खोलदा फोटो किने खिचाउणी सी। कोर्ट ने साफ लफ्जां च कहता कि यह इलैक्शन समय ते होण ओही वोटर सूचियां दे विच कुछ नवे ना पाउणे जां कढणे घर ले जाण लेकिन जिहड़ी अगली इलैक्शन होएगी जिहनूं 2025 दी 2025 वाली इलैक्शन दे विच पूरी जारी 4 साल बाद आउणी इस इलैक्शन तों इह दिल्ली कमेटी दी चोण 4 साल बाद हुंदी आ और उहदे विच जिहड़ा ओही वोटर सूचियां जिन्हां दा तुसीं जिक्र कर रहे हो पटीशन पई आ उहदे अनुसार फोटो वाली वोटर सूची आ जाए बिल्कुल उहदे लई यकीनी बना लिया जावे। हुण वड्डा सवाल इह आ कि इह जिहड़ी मौजूदा काबज धिरा दिल्ली कमेटी ते मनजिंदर सिंह सिरसा वाली उन्हां दी इच्छा सी कि ये इलैक्शन साल खंड गांह चले जावे जी। और वड्डी एक गल होर भी सी ना कि दिल्ली दे विच इस वेले जिहड़ा एक संकट होर भी है कि दिल्ली कमेटी के कुछ मैंबर साहबान ते अहुदेदार ऐसे ने जिन्हां दे परिवारक जी जिहड़े ने वो भाजपा की टिकट ते दिल्ली नगर निगम के कौंसलर ने जी। बकायदा दिल्ली अकाली दल की कोर कमेटी ने हुक्म किया कि तुम अपनिया जोड़े पोस्टा ने छड़ दियो क्योंकि अकाली दल एनडीए च बाहर आ गया हाँ लेकिन अजे तक बहुते जोड़े ने बाहर नहीं आ सके कुछ ने अहद्या तो दिता लेकिन कौंसलर तो अस्तीफे नहीं दते इनू हुण तुसी किस तरह मानते हो क्योंकि तुहानू याद है कि जोड़े मनजिंदर सिंह सिरसा ने वो खुद कमल के फुल के उ चोण लड़ चुके हैं लेकिन लेकिन दोस्तों फिर मैं थोड़ा जहा होर स्पष्ट कर दिया कि इस बारी हालात अगे नालों भी ज्यादा मुकाबले वाले ने इस बारी आम आदमी पार्टी पहलियां चोणां तो ज्यादा मजबूत होकर निकली है इस बारी अकाली दल बादल कोल मनजीत सिंह जीके का चेहरा है नहीं इस बारी वह वक्री इलैक्शन लड़नगे और परमजीत सिंह सरना ते उन्हां दे भ्राता हरविंदर सिंह सरना वह भी जरूर अपना जोर ला रहे हैं ये इलैक्शन जिहड़ी बहुत जल्दी होने वाली है ये साल के शुरुआत में होने के पूरे आसार आ आम आदमी पार्टी ये पूरी तरह सरगर्म है सो उस वेले अकाली दल बादल नूं एक नवी लड़ाई लड़नी पैनी है जे दिल्ली दे विच हार हुंदी आ पंजाब होर औखा हो जू सर करना पंजाब दे विच जित होर औखी हो जू जे दिल्ली दे विच शिकस्त हुंदी है। लेकिन दूजा सवाल कि समानांतर भाईवाल पार्टी वालों सरगर्मी दिखाउंदिआं तुरंत गृह मंत्रालय वालों सारों साहब नू जिहड़े एसएस सारों ने उन्हां दा नोटिफिकेशन हो गया नियुक्ति दा नोटिफिकेशन जारी लेकिन हो सकदा कि वह भी अगले हफ्ते जिहड़ा ये हफ्ता शुरू होया अज इहदे विच विच उन्हां नू दफ्तर अलॉट करता जाए वह काम शुरू कर लैण सो दो जगह इको वेले लड़ाई के आसार बन गए जे तुसीं मन भी लो कि श्रोमणी गुरद्वारा प्रबंधक कमेटी दीआं भी चोणां 21 च ड्यू ने ते 21 भी बहुत दूर नहीं अगला साल 21 आ ते इह साल मुक चले देखो तैयारियां नू ते तुहानू ते दस्सिया कि जो आम रूटीन है कि सारों साहब नू भी अपना प्रबंध संभालदिया एक दो महीने लग जाणे लेकिन उह कहिंदे भी एक्टिव इंसान ने बहुत ही डिले करन वाले है नहीं उह डिले करन वाले नहीं लेकिन जिहड़ा थल्ले निजाम आएगा जिस चोण कमीशन जिहड़ा इनवॉल्व होएगा सारा कुछ होएगा वह समा जरूर लेगा जी क्यों आखिरकार जिहड़ियां 2019 दीआं वोटां ने लोक सभा दीआं उहदे विच ते सिख वोटां दिखियां जाणगियां बिल्कुल वोटां दी तैयारी नूं ते समा लग सकदा नहीं लेकिन 6-7 महीने तो वध नहीं देखो जे जे ढंग नाल प्रक्रिया होवे ते इन्ना समा लगू जे दिल्ली कमेटी दीआं चोणां जिहड़ियां ने अप्रैल मई विच हो जांदियां ने जी ते फिर उह तो 2-3 महीने बाद तुसीं अग्गे ला लो देखो साह तां मिलना नहीं जी साह नहीं मिलना
लड़ाई लगातार चलती रहनी। बिल्कुल अज किसानी मुद्दों की लड़ाई है जी। किसान भारत सरकार ने सदे ने, उस तो पहला उन्होंने कल मीटिंग रख ली 13 तो बाद 13 वाले दिन ही पंजाब सरकार ने जी 3 मंत्रियों की कमेटी बनाई वो भी कर रही है। हुण सवाल बड़े है कि यह जी तीबर गति है पॉलिटिक्स की सियासत की, यह सियासत आखिर पंजाब नूं कोई लाभ देंदी कि नहीं? दिल्ली के सिखा नूं कोई उत्थे प्रबंध विच नवापन मिलता कि नहीं? यह वड्डे सवाल ने। लेकिन सरदार साहब अदरवाइज भी जे तुसीं देखो तो पिछले समय दे विच जिस तरीके नाल दिल्ली की पॉलिटिक्स रंग बदलती रही है, आम आदमी पार्टी लई भी आम आदमी पार्टी लई भी पंजाब दे विच पैर धरावा करना पैर जमाउणे दिल्ली की जित नाल सौखे होणगे। जिस धड़े की मदद आम आदमी पार्टी कर रही होगी जां आम आदमी पार्टी का कोई अपना धड़ा होगा, जे उन्हां नूं उत्थों पॉजिटिविटी मिलती है, जेकर उन्हां दीआं कुछ सीटां जित के आउंदीआं, उन्हां दी सपोर्ट वाला धड़ा दिल्ली कमेटी नूं प्रबंध लै लैंदा, उस तो बाद उन्हां नूं पंजाब च आसान होगा। सो अकाली दल की राजनीति दिल्ली तो बाद प्रभावित होगी पंजाब च? दो अंकड़े देण लगा। दिओ जरूर। 2013 च जिहड़ी दिल्ली कमेटी की इलैक्शन होंदी है उहदे च 93,239 वोटां भुगत दीआं ने जी, और उस वेले कहिंदे कि टोटल जिहड़ियां वोटां सी उहदा 54% वोटां पोल होईआं ने जी। उस तो बाद जिहड़ियां 2017 च ने वोटां दी पोलिंग जिहड़ी 43.9 रहि जांदी है। अच्छा, ये लगभग 12-14% घट जांदी है? बिल्कुल 11-12% वोट घट जांदी है। और एक चीज़ होर जिहड़ी आई है कि जदों तुसीं आम आदमी पार्टी की गल कीती, 2017 च जिहड़ी चोण होंदी है उहदे च 8.38% वोट जिहड़ी आ उह आम आदमी पार्टी लै जांदी। ये बड़ा वड्डा वोट शेयर आ। हाँ, पहली वारी इह सिख पॉलिटिक्स च दखल दिंदे जी ते 8% लै जांदे। तीन जिहड़े भाई रणजीत सिंह दा धड़ा जिहड़ा सीगा उहदे 3.14%, मतलब 11% वोट जिहड़ी आ उह बाहर निकल जांदी दूसरे पासे जी। मतलब 43 चों 11% चलेगी ते मगर की बचिआ? उही तां दस्सिआ ना कि वोट फीसदी जिहड़ा आ जी उह उन्होंने आम आदमी पार्टी ने हथियाया आ। देखो दो गल्लां इहदे च उभर के आईआं। पहली गल ते इह कि 14 नालों इस इलैक्शन 13 या 14 जी 17 वाली इलैक्शन दे विच लोकां ने दिलचस्पी घटाई जी। इहदा मतलब कि जिहड़े लोग इलैक्शन प्रोसैस विच चेहरे सी जी, जिहड़ियां पार्टियां लड़ रहीआं सी उहनां दे विच लोकां दी दिलचस्पी नहीं सी जी। वोट प्रतिशत दा घटना इही जर करदा है कि लोक जिहड़े खड़े ने जिहड़ियां पार्टियां पार्टिसिपेट कर रहीआं उहनां नूं चंगा नहीं समझदे। बिल्कुल। सो इस वेले जेकर बादलकियां दे खिलाफ जिहड़ी धिर हुण उत्थे प्रबंध चला रही जी, जेकर कोई नवें चेहरे आउंदे आ, जेकर कोई चंगे चेहरे आउंदे आ, वोट पोलिंग दी प्रतिशतता वधूगी वधेगी, फिर इहदे विच भावें आम आदमी होवे भावें सरने होण जीके होण ढींडसा साहब किस तरीके नाल विच पार्टिसिपेट करदे आ, सारिआं नूं रला के करदे आ, गठजोड़ बणदा, इह देखणा होऊगा। लोकां दी दिलचस्पी वधूगी, लोग इस वारी घट्टो घट 60% तक वोट पोल जिहड़ा होण दी संभावना हो सकदी। जिहड़ा सूत्रधार ने वोटां पाउण वाले जी उहनां नूं तुसीं मर्फी कर दित्ता, तुसीं आप ही शामिल कर लो कमेटी दे मौजूदा हाउस दे विच जी। 7 मैंबर साहिबान ऐसे ने जिहड़े भाजपा दे खासी खास। बाकी इह गलती हो गई मेरे को, इह तुहाडे को गलती नहीं भई, ओके ਕਦੀ ਅੰਕੜਿਆਂ ਦੇ ਵਿੱਚ ਸਿੱਧੇ ਆਏ ਸੀ ਨਾ, ਮੈਂ ਇਹਨਾਂ ਦੇ ਅੰਕੜੇ ਵੱਖਰੇ ਨਹੀਂ ਰਹੇ ਜੀ। ਹੁਣ ਉਹ ਜਿਹੜੇ ਲੋਕ ਨੇ ਭਾਜਪਾ ਦੇ ਜਾਂ ਜਾਂ ਭਾਜਪਾ ਦੀ ਟਿਕਟ ਦੇ ਉੱਤੇ MLA ਰਹੇ ਨੇ ਜਾਂ ਹੈਗੇ ਨੇ ਜਾਂ ਮੈਂਬਰ ਨੇ ਜਾਂ ਭਾਜਪਾ ਨਾਲ ਹਮਦਰਦੀ ਰੱਖਦੇ ਹਾਂ, ਹੁਣ ਉਹ ਕਿੱਧਰ ਜਾਣਗੇ ਜੀ? ਕੀ ਸਮਾਜ ਜਿਹੜਾ ਆ ਉਹਨਾਂ ਨੂੰ ਭਾਜਪਾ ਦੇ ਰੂਪ ਵੱਲੋਂ ਪੇਸ਼ ਕਰੇਗਾ, ਜਾਂ ਉਹ ਭਾਜਪਾ ਨੂੰ ਪਿੱਠ ਦਿਖਾ ਦੇਣਗੇ, ਜਾਂ ਉਹ ਭਾਜਪਾ ਵੱਲੋਂ ਫਿਰ ਦੁਬਾਰਾ ਮੈਦਾਨ 'ਚ ਆਉਣ? ਸਰ ਮੇਰੀ ਬੇਨਤੀ ਸਵੀਕਾਰ ਕਰ ਲਓ, ਜੇ ਤਾਂ ਕਿਸਾਨੀ ਮਸਲਾ ਭਾਜਪਾ ਨੇ ਠੀਕ ਤਰੀਕੇ ਨਾਲ ਨਜਿੱਠ ਲਿਆ, ਕਿਉਂ ਪੰਜਾਬ ਦਾ ਕਿਸਾਨੀ ਮਸਲਾ ਜੇ ਨਜਿੱਠਿਆ? ਇੱਕ ਖਬਰ ਮੈਂ ਤੁਹਾਡੇ ਜਾਣਕਾਰੀ 'ਚ ਕਿ ਇੱਕ ਭਾਰਤੀ ਕਿਸਾਨ ਸੰਘ ਜਿਹੜਾ BJP ਦਾ ਕੋਈ ਅੰਗ ਹੈ ਉਹਦੇ ਪ੍ਰਧਾਨ ਨੇ ਉਪ ਪ੍ਰਧਾਨ ਨੇ ਹਰਦੀਪ ਸਿੰਘ ਭੁੱਲਰ। ਅੱਛਾ, ਉਹਨਾਂ ਦੀ ਇੱਕ ਇੰਟਰਵਿਊ ਜਿਹੜੀ ਇਸ ਵੇਲੇ ਚੱਲ ਰਹੀ ਇੱਕ ਨਿੱਜੀ ਚੈਨਲ ਦੇ ਉੱਤੇ, ਜਿੱਥੇ ਉਹ ਕਹਿੰਦੇ ਨੇ ਕਿ ਜਿਹੜੀ RSS ਹੈ ਉਹ ਨਰਿੰਦਰ ਮੋਦੀ
ਕਿੱਥੇ ਦਿੱਤੀ ਹੈ। ਅੱਛਾ ਜਿਹੜੇ ਕਿਸਾਨ ਸੁਧਾਰ ਕੇ ਨਹੀਂ ਲਿਆਉਂਦੇ ਨੇ ਉਹਨਾਂ ਕੋਲ ਫੋਨ ਖਾਈਆਂ ਉਹਨਾਂ ਨੂੰ ਦੂਰ ਕਰ ਦਿੱਤਾ। ਇਹ ਜਿਹੜੀ ਇੰਟਰਵਿਊ ਜਿਹੜੀ ਕਿ ਮੈਂ ਸੁਣੀ ਹੈ ਉਹ ਸੰਕੇਤ ਹੈ ਕਿ ਕਿਤੇ ਨਾ ਕਿਤੇ ਲੋਕਾਂ ਦਾ ਰੋਹ ਦੇਖ ਕੇ ਜਾਂ ਸਿੱਧਾ ਕਹਿ ਲਓ ਆਉਣ ਵਾਲੇ ਸਮੇਂ ਨੂੰ ਦੇਖਦਿਆਂ ਫੈਸਲਾ ਵਰਤਿਆ ਜਾ ਸਕਦਾ ਹੈ। ਮੇਰੀ ਇਹ ਅਸੀਂ ਪ੍ਰੋਗਰਾਮ ਸ਼ੁਰੂ ਕਰਨ ਤੋਂ ਪਹਿਲਾਂ ਥੋੜ੍ਹੀ ਦੇਰ ਪਹਿਲਾਂ ਕਿਉਂ ਭਾਜਪਾ ਦੇ ਬੁਲਾਰੇ ਨਵੇਂ ਅਪੁਆਇੰਟ ਹੋਏ ਇਕਬਾਲ ਸਿੰਘ ਲਾਲਪੁਰਾ ਨਾਲ ਗੱਲ ਹੁੰਦੀ ਠੀਕ। ਉਹ ਬੀਤੇ ਕੱਲ ਖੇਤੀ ਮੰਤਰਾਲੇ ਦੇ ਵਿੱਚ ਬੈਠ ਕੇ ਆਏ ਠੀਕ। ਉੱਥੇ ਉਹਨਾਂ ਨੇ ਕਾਫੀ ਸਮਾਂ ਸਪੈਂਡ ਕੀਤਾ ਚੀਜ਼ਾਂ ਨੂੰ ਸਮਝਣ ਦਾ ਯਤਨ ਕੀਤਾ ਠੀਕ। ਅਸੀਂ ਉਹਨਾਂ ਨੂੰ ਦਰਸ਼ਕਾਂ ਦੇ ਰੂਬਰੂ ਵੀ ਕਰਾਂਗੇ, ਲੇਕਿਨ ਉਹਨਾਂ ਨੇ ਮੈਨੂੰ ਕੁਝ ਡਿਟੇਲਸ ਦਿੱਤੀਆਂ ਔਰ ਇਹ ਵੀ ਦੱਸਿਆ ਕਿ ਕੰਮ ਕਿਵੇਂ ਹੋ ਰਿਹਾ ਕਿਉਂ। ਸਵਾਲ ਇਹ ਆ ਸਰਗਰਮੀ ਵੱਡੀ ਹੋਈ ਹੈ ਹਾਂ। ਜੇਕਰ ਕਿਸਾਨੀ ਸੰਤੁਸ਼ਟ ਹੋ ਜਾਂਦੀ, ਜੇਕਰ ਕੋਈ ਢੰਗ ਦਾ ਪੈਂਤੜਾ ਅਪਣਾ ਕੇ ਸਮਝੌਤਾ ਹੋ ਜਾਂਦਾ ਬਿਲਕੁਲ, ਫਿਰ ਬੀਜੇਪੀ ਅਸ਼ੋਤ ਨਹੀਂ ਰਹਿਣੀ। ਤੁਹਾਨੂੰ ਵੀ ਪਤਾ ਸਾਡੇ ਲੋਕਾਂ ਦਾ ਚੇਤਾ ਬੜਾ ਛੋਟਾ ਹੈ। ਪੰਜਾਬ ਦੇ ਵਿੱਚ ਭਾਜਪਾ ਦੇ ਜਿਹੜੇ ਸਿੱਖ ਚਿਹਰੇ ਨੇ ਉਹਨਾਂ ਦਾ ਉੱਭਰਨਾ, ਉਹਨਾਂ ਦੀ ਹੋਂਦ ਬਾਰੇ ਸਾਨੂੰ ਕੋਈ ਸ਼ੰਕਾ ਨਹੀਂ ਜੀ। ਅਸੀਂ 2014 ਤੋਂ ਨਿਰੰਤਰ ਵੇਖ ਰਹੇ ਹਾਂ, 2014 ਤੋਂ ਨਿਰੰਤਰ ਵੇਖ ਰਹੇ ਹੋ। ਖਾਸ ਕਰਕੇ ਪਹਿਲੀ ਵਾਰੀ ਜਦੋਂ ਅਰੁਣ ਜੇਤਲੀ ਆਪਣੀ ਚੋਣ ਲੜਨ ਅੰਮ੍ਰਿਤਸਰ 'ਚ ਆਏ ਸਨ, ਉਸੇ ਦਿਨ ਸੰਕੇਤ ਮਿਲ ਗਏ ਸਨ ਜੀ ਜੀ ਕਿ ਇਹ ਸਿੱਖ ਚਿਹਰੇ ਤੁਹਾਡੇ ਸਾਹਮਣੇ ਆਉਣਗੇ। ਲੇਕਿਨ ਜਦੋਂ ਹੁਣ ਤੁਹਾਡੇ ਕੋਲ ਸਭ ਕੁਛ ਹੈ ਤੇ ਫਿਰ ਜੇ ਬਾਕੀ ਸਿਆਸੀ ਪਾਰਟੀਆਂ ਜਿਹੜੀਆਂ ਨੇ ਕਹਿੰਦੀਆਂ ਅਸੀਂ ਧਰਮ ਨਿਰਪੱਖ ਵੀ ਹਾਂ ਤੇ ਅਸੀਂ ਪੰਥਕ ਵੀ ਹਾਂ ਜੀ, ਤੇ ਉਹ ਕਹਿਣਗੇ ਕਿ ਠੀਕ ਹੈ ਜਿਹੜੇ ਸਾਡੇ ਸਿੱਖ ਨੇ ਉਹਨਾਂ ਦੀ ਅਲਾਇੰਸ ਕਿਸੇ ਨਾਲ ਵੀ ਹੋਵੇ। ਦੇਖੋ ਸਰਦਾਰ ਸਾਹਿਬ, ਇੱਕ ਵੱਡਾ ਪਹਿਲੂ ਆ, ਪੰਜਾਬ ਦੀ ਪੋਲਿਟਿਕਸ ਕੁਝ ਹੋਰ ਤਰ੍ਹਾਂ ਨਾਲ ਮੂਵ ਕਰਦੀ ਹੈ ਜੀ। ਦਿੱਲੀ ਦੇ ਵਿੱਚ ਹੁਣ ਤੱਕ ਜੋ ਹੁੰਦਾ ਆ ਕਿ ਵੱਖ ਵੱਖ ਸਿੱਖ ਧਿਰਾਂ ਨੂੰ ਕੋਈ ਨੈਸ਼ਨਲ ਧਿਰ ਚਾਹੀਦੀ ਹੁੰਦੀ ਜੀ। ਬਿਲਕੁਲ, ਸਰਨੇ ਭਰਾ ਕਈ ਵਾਰੀ ਕਾਂਗਰਸ ਨਾਲ ਜੁੜੇ ਬਹੁਤ ਜ਼ਿਆਦਾ, ਅਕਾਲੀ ਦਲ ਵਾਲੇ ਬੀਜੇਪੀ ਨਾਲ ਜੁੜੇ ਰਹੇ ਜੀ। ਉਹ ਜਿਹੜੀ ਸੈਂਟਰ ਵਾਲੀ ਪਾਵਰ ਆ ਉਹ ਸਪੋਰਟ ਕਰਦੀ ਰਹੀ ਜੀ, ਸਰਨਿਆਂ ਨੂੰ ਕਾਂਗਰਸ ਕਰਦੀ ਰਹੀ ਜੀ। ਸ਼ੀਲਾ ਦੀਕਸ਼ਿਤ ਉਹਨਾਂ ਨਾਲ ਸੰਪਰਕ 'ਚ ਰਹੇ ਜੀ, ਸੋਨੀਆ ਗਾਂਧੀ ਤੱਕ ਵੀ ਉਹਨਾਂ ਦੇ ਸਿੱਧੇ। ਤੁਹਾਨੂੰ ਹੋਰ ਜਾਣਕਾਰੀ ਦੇਵਾਂ, ਤੁਹਾਨੂੰ ਸ਼ਾਇਦ ਯਾਦ ਹੋਵੇ ਮਦਨ ਲਾਲ ਖੁਰਾਨਾ, ਹਾਂ ਜਿਹੜੇ ਮੁੱਖ ਮੰਤਰੀ ਰਹੇ ਜਿਹੜੇ ਸਨ ਉਹ ਸਰਨਾ ਭਰਾਵਾਂ ਦੇ ਕਾਫੀ ਨੇੜੇ ਸਨ ਜੀ। ਉੱਥੇ ਇੱਕ ਗੁਰਸ਼ਰਨ ਸਿੰਘ ਬੱਲੀ ਹੋਇਆ ਕਰਦੇ ਸਨ ਜਿਹੜੇ ਜੇਲ੍ਹ ਮੰਤਰੀ ਵੀ ਰਹੇ ਨੇ ਜੀ, ਠੀਕ ਹੈ ਜੀ, ਕਾਫੀ ਨੇੜੇ ਸਨ ਸਿੱਖ ਸਿਆਸਤ ਦੇ ਵਿੱਚ ਸਨ। ਔਰ ਇਹ ਕਦੀ ਨਹੀਂ ਹੋਇਆ, ਇੱਕ ਭਜਨ ਸਿੰਘ ਵਾਲੀਆ ਅੱਜ ਵੀ ਦਿੱਲੀ ਕਮੇਟੀ ਦੇ ਵਿੱਚ ਸਰਨਾ ਗਰੁੱਪ ਦੇ ਨੇੜੇ ਨੇ, ਉਹ ਕਦੇ ਭਾਜਪਾ ਦੇ ਸਨ ਜੀ। ਸੋ ਇਹ ਨਹੀਂ ਹੈ ਕਿ ਉੱਥੇ ਇਹ ਜਿਹੜੀ ਸਾਂਝ ਆ ਜਾਂ ਇਹ ਜਿਹੜਾ ਬਦਲਾਵ ਤਬਦੀਲੀ ਕਦੀ ਇੱਧਰ ਕਦੀ ਉੱਧਰ ਰਹੀ ਆ ਜੀ। ਔਰ ਦਿੱਲੀ ਦੇ ਵਿੱਚ ਕੀ ਜਿੰਨੇ ਬਾਹਰਲੇ ਸੂਬੇ ਨੇ, ਪੰਜਾਬ ਤੋਂ ਬਾਹਰਲੇ ਸੂਬੇ ਨੇ ਜੀ, ਔਰ ਇਹ ਮੁੱਦਾ ਬੜੀ ਵਾਰੀ ਆਇਆ ਕਿ ਉੱਥੋਂ ਦੇ ਸਿੱਖਾਂ ਦੀਆਂ ਆਪਣੀਆਂ ਜ਼ਰੂਰਤਾਂ ਨੇ, ਉੱਥੋਂ ਉਹ ਆਪਣੀਆਂ ਜਿਹੜੀਆਂ ਸਰਕਾਰਾਂ ਨੇ ਸੂਬੇ ਦੀਆਂ ਉਹਨਾਂ ਦੇ ਨਾਲ ਸਮਝੌਤੇ ਕਰਦੇ ਨੇ। ਸਰਦਾਰ ਸਾਹਿਬ, ਸਰਦਾਰ ਆਰ ਪੀ ਸਿੰਘ ਵਰਗੇ, ਸਰਦਾਰ ਹਰਦੀਪ ਸਿੰਘ ਪੁਰੀ ਵਰਗੇ ਲੋਕ ਜਿਹੜੇ ਉੱਥੇ ਤਾਕਤ 'ਚ ਨੇ, ਉਹ ਲੋਕ ਵੀ ਚਾਹੁੰਦੇ ਨੇ ਕਿ ਜਿਹੜੀ ਸਿੱਖ ਵੋਟ ਹੈ ਹਾਂ ਉਹ ਕਿਸੇ ਨਾ ਕਿਸੇ ਰੂਪ 'ਚ ਸਰਕਾਰਾਂ ਨਾਲ ਜੁੜੀ ਰਹੇ, ਠੀਕ ਹੈ ਜੀ। ਜਿਵੇਂ ਅਕਾਲੀ ਦਲ ਬਾਹਰ ਹੋਇਆ, ਉਹ ਵੀ ਜਾਂ ਤਾਂ ਇਸ ਗੱਠਜੋੜ ਨੂੰ ਦੁਬਾਰਾ ਤੋਂ ਵੱਡੇ ਬਾਦਲ, ਜਿਵੇਂ ਇੱਕ ਸੰਕੇਤ ਵੀ ਮਿਲਿਆ ਸੀ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਮੁਕਤਸਰ ਦੇ ਕਿਸੇ ਪਿੰਡ 'ਚ ਇਹ ਗੱਲ ਕਹੀ ਕਿ ਮੈਂ ਸੁਖਬੀਰ ਨੂੰ ਅਜੇ ਵੀ ਆਖਦਾ ਹੈ ਕਿ NDA ਨਾਲੋਂ ਨਾਤਾ ਨਾ ਤੋੜੇ, BJP ਨਾਲੋਂ ਬਾਹਰ ਨਾ ਆਵੇ, ਕਿਸੇ ਵੇਲੇ ਕੁਛ ਵੀ ਵਾਪਰ ਸਕਦਾ, ਇੱਕ ਵਾਰੀ ਟੁੱਟੇ ਸੰਬੰਧ ਵੀ ਜੋੜ ਸਕਦੇ ਆ। ਲੇਕਿਨ ਜਦੋਂ ਕਹਿੰਦੇ ਸੰਬੰਧ ਟੁੱਟਦੇ ਆ ਹਾਂ ਫਿਰ ਉਸ ਤਰੀਕੇ ਨਾਲ ਨਹੀਂ ਜੁੜਦੇ ਜਿਵੇਂ ਹੁੰਦੇ ਆ। ਬਿਲਕੁਲ, ਸੋ BJP ਚਾਹੂਗੀ ਕਿ ਜਿਨ੍ਹਾਂ ਹਲਕਿਆਂ ਦੇ ਵਿੱਚ ਸਾਨੂੰ ਅਕਾਲੀ ਦਲ ਦੀ ਲੋੜ ਸੀ, ਇਹਨਾਂ ਦੀਆਂ ਵਿਸਾਖੀਆਂ ਚਾਹੀਦੀਆਂ ਸੀ, ਉੱਥੇ ਅਸੀਂ ਮਜ਼ਬੂਤ ਹੋਈਏ। ਉਹ ਡਾਇਰੈਕਟ ਪਾਰਟਿਸਪੇਟ ਵੀ ਕਰ ਸਕਦੇ ਆ। ਜੇ ਆਮ ਆਦਮੀ ਪਾਰਟੀ ਕੋਈ ਤਰੀਕਾ ਬਣਾ ਕੇ ਪਾਰਟਿਸਪੇਟ ਕਰੂਗੀ, BJP ਪਿੱਛੇ ਨਹੀਂ ਰਹੂ। ਅੰਕੜੇ ਉਹਨਾਂ ਦੇ ਸਾਹਮਣੇ ਨੇ ਕਿ ਜੇ ਆਮ ਆਦਮੀ ਪਾਰਟੀ ਇੱਕ ਮੈਂ 10-12 ਸਾਲ ਦੇ ਵਿੱਚ ਅੱਗੇ ਆ ਸਕਦੀ ਆ ਸੱਤਾ ਦੇ ਉੱਤੇ, ਸੱਤਾ ਦੇ ਕੇਂਦਰ ਦੇ ਉੱਤੇ ਬੈਠ ਸਕਦੀ ਹੈ, ਤੇ ਫਿਰ ਉਹ ਕਹਿਣਗੇ ਕਿ ਅਸੀਂ ਤੇ ਐਸੇ ਸੱਤਾ ਦੇ ਸਿਖਰ ਤੇ ਹਾਂ, ਅਸੀਂ ਥੱਲੇ ਆਪਣੇ ਆਪ ਨੂੰ ਮਜ਼ਬੂਤ ਕਿਉਂ ਨਹੀਂ ਕਰ ਸਕਦੇ। ਤੁਸੀਂ ਮੈਨੂੰ ਦੱਸੋ ਵੀ ਜਿਹੜੇ ਸਿਆਸੀ ਮਾਹਿਰ ਨੇ ਕਿਉਂ, ਔਰ ਖਾਸ ਤੌਰ 'ਤੇ ਜਿਹੜੇ ਕਲਕੱਤੇ ਵਾਲੇ ਬੋਲ ਵੀ ਰਹੇ, ਮੈਂ ਇੰਟਰਵਿਊ ਕੀਤਾ, ਬਿਲਕੁਲ ਉਹ ਸਾਫ਼ ਕਹਿ ਰਹੇ, ਜੇਕਰ ਮਨਜਿੰਦਰ ਸਿੰਘ ਸਿਰਸਾ ਦਿੱਲੀ ਛੱਡ ਕੇ ਕੋਲਕਾਤਾ ਗਏ ਨੇ, BJP ਨੂੰ ਉੱਥੇ ਸਪੋਰਟ ਦੀ ਲੋੜ ਸੀ, BJP ਕੋਲ ਮਮਤਾ ਬੈਨਰਜੀ ਦੇ ਖਿਲਾਫ ਇੱਕ ਸਿੱਖ ਮੁੱਦਾ, ਸੈਂਸਿਟਿਵ ਮੁੱਦਾ ਆਇਆ ਸੀ, ਉਸ ਮੁੱਦੇ ਨੂੰ ਉੱਪਰ ਚੱਕਣ ਲਈ ਮਨਜਿੰਦਰ ਸਿੰਘ ਸਿਰਸਾ ਵਾਹਕ ਬਣੇ। ਬਿਲਕੁਲ, ਇਹਦਾ ਮਤਲਬ ਹੈ ਕਿ ਮਨਜਿੰਦਰ ਸਿੰਘ ਸਿਰਸਾ ਨੂੰ ਇਹ ਪਤਾ ਹੈ ਕਿ ਮਨਜੀਤ ਸਿੰਘ ਜੀ ਕੇ BJP ਦੇ ਲੀਡਰ ਲੀਡਰਸ ਨਾਲ ਸੰਪਰਕ 'ਚ ਨੇ। ਬਿਲਕੁਲ, BJP
अकालिया की सत्ता जी हूँ जा रही है दिल्ली च लगभग ये लोग कह रहे हैं कि दिल्ली के सत्ता बदलती रही है। ठीक है जी। सो मनजीत सिंह जी के दे नेड़े जाना वो ज़्यादा पसंद करनगे। सिरसा नूं इस गल का फिक्र होगा कि मैं अपने जिहड़े पुराने सपोर्टर ने सरप्रस्त ने उन्होंने दूर ना जान दिया, लेकिन विच आड़े आउंदा है अकाली दल। अकाली दल एनडीए तो बाहर आ, अकाली दल की लीडरशिप एनडीए की लीडरशिप नालों बीजेपी की लीडरशिप नालों तोड़ विछोड़ा कर चुकी। सो जेकर मनजीत सिंह जी के जिहड़े रोज कोई ना कोई जुगाड़ लाउंदे ने, जेकर वो बीजेपी के अंदर वड़ जाते हैं तो पत्ता बीजेपी लिए खेड़ लिए तैयार आ। हुण देखना यह होगा कि जेकर सरने भरा आम आदमी पार्टी की मदद लेंदे, जीके आम आदमी पार्टी का गठजोड़ करते, इस स्थिति दे विच कांग्रेस और बीजेपी की करेगी। एक होर सवाल, जेकर बीजेपी को अजे भी सिख वोट बैंक थोड़ा बहुत जुड़िया, जेकर पंजाब की किसानी का मसला हल हो जाता, उन्होंने हाथ में कोई थोड़ा जा पासकू रह जाता थोड़ा। सो इस मौके ਇਹ ਇਕਵੇਸ਼ਨ ਬਣਨੇ ਬੜੇ ਕੰਪਲੈਕਸ ਹੋਣਗੇ, ਗੁੰਝਲਦਾਰ ਹੋਣਗੇ। ਬੜਾ ਸਾਫ ਹੈ ਕਿ ਲੋਕਤੰਤਰ ਦੇ ਵਿੱਚ ਕਹਿੰਦੇ ਕਿ ਸਿਰ ਗਿਣੇ ਜਾਂਦੇ ਨੇ, ਉਹ ਤਾਂ ਹੈ। ਜੇ ਉਹਨਾਂ ਨੂੰ ਲੱਗਦਾ ਕਿ ਮਨਜਿੰਦਰ ਸਿੰਘ ਸਰਸਾ ਦੇ ਮਗਰ ਕਤਾਰਾਂ ਲੰਬੀਆਂ ਨੇ ਤੇ ਉਹ ਕਹਿਣਗੇ ਜੀ ਹਾਂ, ਤੇ ਜੇ ਉਹਨਾਂ ਨੂੰ ਲੱਗਦਾ ਕਿ ਨਹੀਂ ਇੱਧਰ ਨਹੀਂ ਹੈ ਤੇ ਫਿਰ ਤਾਂ ਇਹ ਆ ਵੀ ਸਾਡਾ ਤੁਹਾਡਾ ਗੱਠਜੋੜ ਟੁੱਟ ਚੁੱਕਾ ਹੈ। ਤੇ ਜੇ ਲੱਗਦਾ ਵੀ ਹੈ ਤੇ ਨਹੀਂ ਜੀ ਕੋਈ ਡਰ ਨਹੀਂ, ਇਹ ਰੋਸੇ ਮਾੜੇ ਮੋਟੇ ਹੁੰਦੇ ਰਹਿੰਦੇ ਨੇ। ਇਹ ਵੱਡੇ ਸਵਾਲ ਨੇ ਔਰ ਦਿਲਚਸਪ ਗੱਲ ਇਹ ਹੈ ਕਿ ਰਾਜਨੀਤੀ ਦੇ ਵਿੱਚ ਜਿਹੜੀ ਇਲੈਕਸ਼ਨ ਆ ਡੈਮੋਕ੍ਰੈਟਿਕ ਸੈਟਅਪ ਦੇ ਵਿੱਚ ਇਲੈਕਸ਼ਨ ਆ ਉਹ ਸਮੇਂ ਸਿਰ ਹੁੰਦੀ ਰਹਿਣੀ ਚਾਹੀਦੀ ਹੈ। ਲੋਕਾਂ ਨੂੰ ਵੋਟ ਦਾ ਹੱਕ ਆਪਣੇ ਲੋਕ ਚੁਣ ਲਈ ਲਗਾਤਾਰ ਸਮੇਂ ਸਿਰ ਮਿਲਣਾ ਚਾਹੀਦਾ। ਹੁਣ ਲੋਕਾਂ ਦੀ ਜ਼ਿੰਮੇਵਾਰੀ ਹੈ ਕਿ ਉਹ ਚੁਣ ਕੇ ਚੰਗਾ ਭੇਜਣ। ਵੱਡਾ ਸਵਾਲ ਆ ਕਿ ਦਿੱਲੀ ਦੇ ਵਿੱਚ ਜਿਹਦੀ ਵੀ ਜਿੱਤ ਹੋਊਗੀ ਪੰਜਾਬ ਉਹਦੇ ਲਈ ਸੌਖਾ ਰਾਹ ਹੋਊਗਾ, ਅਤੇ ਪੰਜਾਬ ਆਪ ਬੜਾ ਔਖਾ ਵਾ, ਦੂਜਿਆਂ ਨੂੰ ਰਾਹ ਭਾਵੇਂ ਔਖਾ ਹੋ ਕੇ ਦੇਵੇ ਦਿੰਦਾ ਹੈ। ਇਹ ਤੋਂ ਅਗਲਾ ਸਵਾਲ ਆ ਕਿਸਾਨੀ ਦੇ ਮੁੱਦਿਆਂ ਦੇ ਉੱਤੇ ਕਿ ਸੜਕਾਂ 'ਤੇ ਘਰ ਬਣਾ ਕੇ ਬੈਠੇ ਲੋਕਾਂ ਨੂੰ ਘਰੀ ਜਾਣ ਦਾ ਅਵਸਰ ਮਿਲਦਾ ਹੈ ਕਿ ਨਹੀਂ ਮਿਲਦਾ। ਸਰਦੀ ਸ਼ੁਰੂ ਹੋ ਗਈ ਆ, ਬਾਹਰ ਬਹਿਣਾ ਹੋਰ ਔਖਾ ਹੋ ਰਿਹਾ, ਪਰਿਵਾਰਾਂ ਦੇ ਪਰਿਵਾਰ ਬੈਠੇ, ਔਰਤਾਂ ਵੀ ਬੈਠੀਆਂ, ਬੱਚੇ ਵੀ ਬੈਠੇ ਆ। ਸਰਕਾਰਾਂ ਨੂੰ ਜਿੱਦ ਛੱਡਣੀ ਚਾਹੀਦੀ ਹੈ, ਕਿਸਾਨੀ ਦੀਆਂ ਜਾਇਜ਼ ਮੰਗਾਂ ਬਹੁਤ ਜ਼ਰੂਰੀ ਆ, ਕਿਉਂਕਿ ਕਿਸਾਨ ਤੋਂ ਬਿਨਾਂ ਇਸ ਦੇਸ਼ ਨੂੰ ਭੁੱਖ ਦਾ ਸਾਹਮਣਾ, ਅਤੇ ਭੁੱਖ ਹੀ ਸਾਰੀ ਜਿੰਨੀ ਅਸੀਂ ਦੌੜ ਲਾਉਂਦੇ ਹਾਂ ਉਹਦਾ ਆਧਾਰ ਆ। ਅਸੀਂ ਰੋਟੀ ਦੇ ਚੱਕਰ ਦੇ ਵਿੱਚ ਪਤਾ ਨਹੀਂ ਕੀ ਕੀ ਉਸਾਰ ਲੈਂਦੇ ਹਾਂ, ਭਾਸ਼ਣ ਨਹੀਂ ਕਿਸੇ ਵੇਲੇ ਦਿਲ ਤਕਲੀਫ ਨਾਲ ਭਰ ਜਾਂਦਾ ਹੈ ਕਿ ਆਖਰ ਅੰਦੋਲਨ ਕਰਨੇ ਹੀ ਕਿਉਂ ਪੈਣ। ਆਖਰ ਜੇਕਰ ਲੋਕਾਂ ਦੁਆਰਾ ਚੁਣੀਆਂ ਸਰਕਾਰਾਂ ਅਤੇ ਉਹ ਫੈਸਲੇ ਲੋਕਾਂ ਲਈ ਕਰ ਰਹੀਆਂ ਅਤੇ ਲੋਕਾਂ ਦੇ ਖਿਲਾਫ ਫੈਸਲੇ ਨਜ਼ਰ ਕਿਉਂ ਆਉਣ। ਸੁਣਨਾ ਵੱਖਰੀ ਗੱਲ ਆ, ਵੱਖਰੀ ਗੱਲ ਆ, ਲੇਕਿਨ ਫੈਸਲੇ ਪੁੱਛ ਕੇ ਲੈਣੇ ਚਾਹੀਦੇ ਆ। ਇਸ ਵੇਲੇ ਕੈਪਟਨ ਅਮਰਿੰਦਰ ਸਿੰਘ ਸੁਹਿਰਦਤਾ ਨਾਲ ਅੱਗੇ ਵਧਣ ਤਾਂ ਕੁਝ ਫਾਇਦਾ ਹੋ ਸਕਦਾ ਹੈ। ਉਹਨਾਂ ਦੇ ਤਿੰਨ ਮੰਤਰੀ ਕਿਸਾਨਾਂ ਨਾਲ ਰਲ ਕੇ ਕੀ ਕਰਦੇ ਆ ਇਹ ਵੀ ਦੇਖਣਾ ਹੋਊਗਾ। ਕੇਂਦਰ ਲਾਰਾ ਲਾ ਕੇ ਤੁਰਦਾ ਹੈ ਜਾਂ ਕੋਈ ਮੀਟਿੰਗ ਦਰ ਮੀਟਿੰਗ ਚੱਲਦੀ ਹੈ, ਇਹ ਵੀ ਸਵਾਲ ਆ। ਜਾਂ ਸਾਨੂੰ ਤਾਂ ਇਹ ਆਸ ਹੈ ਕਿ ਜੇ ਤੁਸੀਂ ਵਾਕਿਆ ਹੀ ਲੋਕਤੰਤਰ ਦੇ ਮੁਦਈ ਹੋ ਜੀ, ਤਾਂ ਫਿਰ ਘੱਟੋ ਘੱਟ ਲੋਕਾਂ ਦੀ ਆਵਾਜ਼ ਸੁਣ ਲਓ, ਕਿਉਂਕਿ ਹੋ ਸਕਦਾ ਲੋਕਾਂ ਦੀ ਸੁਣੀ ਹੋਈ ਆਵਾਜ਼ ਤੁਹਾਨੂੰ 2022 'ਚ 2024 'ਚ ਕੁਛ ਸਾਫ ਦੇ ਜਾਵੇ। ਬਿਲਕੁਲ ਠੀਕ ਹੈ, ਔਰ ਇਸੇ ਉਮੀਦ ਨਾਲ ਕਿ ਲੋਕ ਇਸ ਵਾਰੀ ਖਾਸ ਤੌਰ 'ਤੇ ਧਾਰਮਿਕ ਖੇਤਰ ਦੀਆਂ ਵੱਡੀਆਂ ਸੰਸਥਾਵਾਂ ਦੇ ਵਿੱਚ ਬਿਹਤਰ ਨੁਮਾਇੰਦੇ ਭੇਜਣਗੇ, ਕਦੇ ਸਾਨੂੰ ਦੋਸ਼ ਪ੍ਰਤੀ ਦੋਸ਼ ਨਾ ਸੁਣਨ ਨੂੰ ਮਿਲਣ। ਗੁਰੂ ਘਰ ਦਾ ਘਰਾਂ ਦੇ ਵਿੱਚ ਸ਼ਰਧਾ ਨਾਲ ਜਾਣ ਵਾਲੇ ਲੋਕਾਂ ਦੀ ਆਸਥਾ 'ਤੇ ਹਰਫ ਨਾ ਆਵੇ, ਅਸਰ ਨਾ ਹੋਵੇ। ਬਹੁਤ ਮਿਹਰਬਾਨੀ, ਬਹੁਤ ਧੰਨਵਾਦ।